दैनिक सवेरा दे खास प्रोग्राम सुनो सरपंच साहब च अज तुहानू लैके चलदे आ जंडियाला दे पिंड मेहरबानपुरा च। पर पिंड च दाखिल होने तो पहला जरा ये तस्वीर देखो। नैशनल हाईवे दे बिल्कुल उपर स्थित इस पिंड दे मुख रस्ते दी हालत बद तो बदतर है। गारे अते गंदगी नाल भरे इस पिंड दा नाम बेशक मेहरबानपुरा है, पर तस्वीर देख के इंज जापदा है जिवें सरपंच साहब दी निगाह इन्हां रस्तियां ते कदे पई ही ना होवे। इस वेले असी पिंड मेहरबानपुरा दे उस रस्ते ते मौजूद हाँ जिथे तुसी देख सकते हो कि काफ़ी चिक्कड़ है बरसात का मौसम होने करके, या बरसात ना भी होवे तां इत्थे यही हालात हुंदे ने। इस वेले जो स्कूल जाने वाले बच्चे और होर लोग जो कम्मां कारां ते जा रहे ने तुसी देख सकते हो, उन्हां दे नाल भी गलबात करदे हां। इह जिहड़े रस्ते तो तुसी जा रहे हो इहदे हालात अज इदां दे बणे या इदां ही रहिंदे? इदां दे रहिंदे शुरू तो, अहीं जदों पानी आ जांदा मीह पै जांदा ते इदां हो जांदे हालात, बहुत मंदी हाल है। जा रहे हो तो बच्चे भी काफी स्कूल दे नजर आ नंगा दी दे बच्चे भी आखिर आप तो नंगना है, चलो बच्चे भी नंगा दो इदा ही हालात बने रहते, कोई डिग जाता कोई सट पेट लगी है दोनों तिना दे। इस बारे कभी सरपंच साहब ने तुसी क्या भी सड़क बनाई जाए पक्की की जाए? गुजर एक गुजर ने बहुत डंगर आना जो आ लंघते डंगर बहुत चिक्कड़ हो जाता, तो साढ़े बच्चों की बहुत मंदी हाल है। तो ये इन्ह लोगों का कहना है कि इतने पिंड दे विच कुछ गुजर जो पिंड दे ही लोगों वालों उन्होंने इतने जो है किराए से जमीन दी गई है, जिस करके सड़क के ये हालात ने। और इन्हों का कहना कि प्रशासन ते जो पिंड दे सरपंच ने उन्होंने भी कई बार जाणू करवाया गया, पर उन्हां दी इधर नज़र क्यों नहीं गई, इस बारे असी अगले जो रिपोर्ट का अगला हिस्सा है उस दे विच जानण दी कोशिश करांगे। आओ हुण तुहानू जाणू करवाने आ पिंड दे अंदरूनी हालातों तो। पर उस तो पहला पिंड च बने इस रिजॉर्ट ते भी निगाह मार लो। ये रिजॉर्ट अपनी असल होंद गवा के एक गंदे छप्पड़ दा रूप धारण कर चुका है। हुण असी पहुंच चुके हां मेहरबानपुरा पिंड दे अंदर जिथे दलित परिवार जो ने वो रहिंदे ने, और 100 दे करीब उन्हां दे परिवार इत्थे रहिंदे, और उन्हां परिवारां दे की हालात ने वो दिखाउण दी कोशिश करदा। सब तो पहला जिथे इन्हां दे घर ने उहदे बिल्कुल सामने एक निजी रिजॉर्ट है, और रिजॉर्ट के अंदर जो है तुसीं देख सकते हो कि किस तरह का जो हालात नज़र आ रहे ने काफ़ी चिंताजनक हालात ने, क्योंकि ये जो रिजॉर्ट है गुजरां नूं किराए ते दिता गया है, पर उसके अंदर देख सकते हो तुसीं जो पानी है काफ़ी गंदगी इस रिजॉर्ट के अंदर नज़र आ रही है। हालांकि इन्हां गुजरां वल्लों शहर के वख वख हिस्सों के विच ये जो दुध है वह सप्लाई किया जाता है, वह भी कितना ना कितने लोगों को बीमारियों की चपेट के विच लाएगा। पर इत्थे जो रहण वाले लोग ने उन्हां दे हालात की ने वो तुसीं साडियां तस्वीरां दे विच देख सकते हो। ये तो उस रिजॉर्ट के अंदर के हालात ने, पर पिंड दे विच रहण वाले लोगों का की हालात वो भी दिखाउण की कोशिश करते हैं। इस रिजॉर्ट के बिल्कुल बाहर जो इसकी चारदीवारी है उसके बाहर देखो कि काफ़ी जो पानी है, और इन्हां लोगों का कहना है कि गुजरां दे अंदरों जो रिजॉर्ट के अंदरों जो गंदा पानी गोबर या फिर होर गंदगी जो है वो पिंड दे बाहर इस पूरी दीवार दे नाल जो लगता इलाका उत्थे आउंदा है। और इस पासे भी तुसी देख सकते हो कि काफ़ी लोग रहिंदे ने, छोटे बच्चे जो तुसी इस वेले देखते हो कि सवेरे सवेर का जो समा है और स्कूल जाण दा वेला है, इन्हां बच्चों का स्कूल जा रहे ने, और ये जो रस्ता पक्की सड़क जो जाती इन्हां दे घरां नूं उसके दोवें पासे दे जो हालात है वह काफ़ी चिंताजनक ने। खुली जो ग्राउंड की गल करिए कि बच्चों नूं हुंदा कि अपने स्कूल तो आ के घर दे बाहर खेल कूद वास्ते जगह चाहिए होंदी है, वह भी जगह तुसी देख सकते हो कि पूरी दी पूरी छप्पड़ दे विच तब्दील हो चुकी है। इत्थे तुसी देख सकते हो गंदा पानी, बहुत ज़्यादा मच्छर होने करके कई तरह दियां बीमारियां दा भी खदशा बनिया होया। इन्हां परिवारां दे नाल भी असीं गल करदे हां कि आखिर इस नरक भरी जिंदगी दे विच रहण लई ओह क्यों मजबूर ने, इत्थे जो ये हालात है कदों तो इस तरह के बने हुए ने? बड़े चिर दे बने जी, जो सरकारां बहुत आउंदियां पर कोई सुनाई नहीं करता, तो इदा रही तुहाडे सामने या वेखण डे तुसीं सारे भी इत्थे मच्छर भी इदा वा, बीमारी भी इदा फैलदी है, सारे इदा सिस्टम चलन डिया। जिस तरीके दे नाल घरां दे बाहर हर पासे पानी पानी नज़र आ रहा, छोटे बच्चे ने तुहाडे घरां दे विच बाहर खेलण लई जांदे ने, जेकर कोई भी हादसा भी हो सकता जे कोई बच्चा इस पानी दे विच चला जांदा? हाँ जी, ये तो हाँ जी, बच्चे एक दो डुब के मरे भी आ, पिछले पासे नाला पुटिया आ उहदे विच एक दो बच्चे मरे भी है। हाँ जी,
ਤੁਸੀਂ ਦੱਸੋ ਭਾਈ ਸਾਹਿਬ, ਪਹਿਲਾਂ ਕੋਈ ਹਾਦਸਾ ਹੋ ਚੁੱਕਿਆ, ਉਸ ਤੋਂ ਬਾਅਦ ਵੀ ਸਰਕਾਰ ਨੇ ਕੋਈ ਸਾਰਨੀ ਲਈ ਤੁਸੀਂ ਪ੍ਰਸ਼ਾਸਨ ਨੂੰ ਇਹਦੇ ਬਾਰੇ ਦੱਸਿਆ? ਕਿਉਂਕਿ ਗੰਦਾ ਪਾਣੀ ਹੈ ਜਿੱਥੇ ਬਿਮਾਰੀਆਂ ਦਾ ਖਤਰਾ, ਉੱਥੇ ਇੱਕ ਬੱਚਿਆਂ ਦੀ ਜਾਨ ਵਾਸਤੇ ਵੀ ਬਹੁਤ ਵੱਡਾ ਖਤਰਾ। ਹਾਂਜੀ ਹਾਂਜੀ ਸਰ, ਸਰ ਪ੍ਰਸ਼ਾਸਨ ਤਾਂ ਆਪਣੀ ਮਰਜ਼ੀ ਨਾਲ ਹੀ ਆ, ਜਿੱਦਾਂ ਹੁਣ ਆਪਾਂ ਕਹਿ ਸਕਦੇ ਵੀ ਵੋਟਾਂ ਦਾ ਚੱਕਰ ਆ, ਸਿਰਫ ਵੋਟਾਂ ਲੈਣੀ ਆਉਂਦੇ। ਤੁਸੀਂ ਵੇਖ ਸਕਦੇ 300 ਤੋਂ 400 ਦੇ ਤਕਰੀਬਨ ਆਪਣੀ ਆਬਾਦੀ ਆ, ਅਤੇ ਕੋਈ ਸਾਡੀ ਸੁਣਵਾਈ ਨਹੀਂ ਆ, ਕੋਈ ਗੱਲਬਾਤ ਨਹੀਂ। ਹਰ ਕੋਈ ਆਉਂਦਾ ਅਤੇ ਉਹ ਇਹੋ ਕਹਿ ਕੇ ਜਾਂਦਾ ਵਾ ਅੱਜ ਨਹੀਂ ਕੱਲ੍ਹ ਨਹੀਂ ਪਰਸੋਂ ਨਹੀਂ, ਕੋਈ ਨਾ ਕੋਈ ਕਰ ਦੇਣਾ। ਆਹ ਵੇਖ ਸਕਦੇ ਜੇ ਤੁਸੀਂ ਛੱਪੜ ਵੀ, ਛੱਪੜ ਉੱਦਾਂ ਹੀ ਪੁੱਟਿਆ, ਅੱਧ 'ਚ ਹੀ ਆ ਸਾਰਾ ਕੰਮ। ਆਹ ਤੁਸੀਂ ਸੜਕ ਵੇਖ ਸਕਦੇ ਜੋ, ਨਾ ਕੋਈ ਹਾਲ ਹੈ ਉੱਧਰ, ਸਾਡੇ ਗਲੀ ਨੂੰ ਵੀ ਕੋਈ। ਸਾਡੇ ਜਿਹੜੇ ਜਿੰਨੇ ਵੀ ਇੱਥੇ 100 ਦੇ ਕਰੀਬ ਪਰਿਵਾਰ ਰਹਿੰਦੇ ਆ, ਇੱਥੇ ਪਾਣੀ ਦੀ ਕੋਈ ਨਿਕਾਸੀ ਹੈ ਜਾਂ ਸਿਰਫ ਜੋ ਵੀ ਘਰਾਂ ਦੀ ਗੰਦਗੀ ਜਾਂ ਜੋ ਪਿੰਡ ਦਾ ਗੰਦਾ ਪਾਣੀ ਇੱਥੇ ਆ ਕੇ ਰੁਕਦਾ? ਸਰ ਇੱਥੇ ਹੀ ਰੁਕਦਾ ਆਣ ਕੇ, ਇਹੋ ਜਿਹੜਾ ਝੋਨਿਆਂ ਝਾਨਿਆਂ ਨੂੰ ਕਣਕਾਂ ਕੁਣਕਾਂ ਨੂੰ ਚੱਲ ਜਾਂਦਾ, ਬਾਕੀ ਕੋਈ ਪਾਣੀ ਨਹੀਂ। ਬਾਕੀ ਪਾਣੀ ਦਾ ਇੱਧਰ ਹੀ ਆ ਨਿਕਾਸ, ਬਾਕੀ ਕੋਈ ਨਿਕਾਸ ਨਹੀਂ। ਤੁਹਾਡੇ ਤੁਸੀਂ ਪਿੰਡ ਦੇ ਸਰਪੰਚ ਨੂੰ ਕਦੀ ਦੱਸਿਆ ਕੁਛ, ਲਿਖਿਆ ਜਾਂ ਜੋ ਤੁਹਾਡੇ ਵਿਧਾਇਕ ਨੇ ਉਹਨਾਂ ਤੱਕ ਇਹ ਆਵਾਜ਼ ਪਹੁੰਚਾਈ? ਸਰ ਅਸੀਂ ਤਾਂ ਆਰਜ਼ੂ ਕਰ ਸਕਦੇ ਹਾਂ, ਦੱਸ ਹੀ ਸਕਦੇ ਉਹਨਾਂ ਨੂੰ, ਕਰਨਾ ਨਹੀਂ ਕਰਨਾ ਉਹਨਾਂ ਦੀ ਮਰਜ਼ੀ ਹੈ। ਇਹ ਸਿਰਫ ਉਹਨਾਂ ਨੂੰ ਚਾਹੀਦਾ ਵੀ ਇਹ ਕਿਤਨਾ ਹੋਣਾ ਚਾਹੀਦਾ, ਕਿਤਨਾ ਕਰਨਾ ਚਾਹੀਦਾ, ਇਹ ਉਹਨਾਂ ਦੀ ਸਰਦਰਦੀ। ਅਸੀਂ ਤਾਂ ਸਿਰਫ ਗਰੀਬ ਲੋਕ ਹਾਂ ਸਰ, ਅਸੀਂ ਦਿਹਾੜੀ ਕਰੀਏ ਕਿ ਜਾਂ ਇਹੋ ਕੰਮ ਕਰੀ ਜਾਈਏ ਵੀ ਇਹਨਾਂ ਦੇ ਮਗਰ ਤੁਰੇ ਫਿਰੀਏ, ਸਾਡੀ ਕੋਈ ਸਲਾਹ ਮਤਲਬ ਸੁਣਦਾ ਹੀ ਨਹੀਂ ਜੀ। ਇਸ ਤਰ੍ਹਾਂ ਗਰਮੀ ਦਾ ਮੌਸਮ ਹੈ, ਬਰਸਾਤਾਂ, ਮੱਛਰ, ਅਤੇ ਪੂਰੀ ਤੁਸੀਂ ਇਹ ਦੱਸੋ ਕਿ ਸਵੇਰ ਤੋਂ ਲੈ ਕੇ ਰਾਤ ਤੱਕ ਤੁਹਾਨੂੰ ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ? ਬਹੁਤ ਜ਼ਿਆਦਾ ਜੀ, ਮਤਲਬ ਜਦੋਂ ਕੰਮ 'ਤੇ ਜਾਈਦਾ ਚਿੱਕੜ ਗੋੜੇ ਜੀ, ਉੱਥੇ ਬੱਚੇ ਸਕੂਲ ਵੀ ਜਾਂਦੇ ਆ, ਕਿਸ ਤਰ੍ਹਾਂ ਕੰਮ ਦੇ ਕੋਈ ਅੱਜ ਨਹੀਂ ਜੀ ਬੱਚਿਆਂ ਦਾ। ਪਿੰਡ ਦੀਆਂ ਔਰਤਾਂ ਵੀ ਨੇ ਇੱਥੇ, ਉਹਨਾਂ ਤੋਂ ਜਾਣਦੇ, ਤੁਸੀਂ ਇਹ ਦੱਸੋ ਛੋਟੇ ਛੋਟੇ ਬੱਚੇ ਆ ਤੁਹਾਡੇ, ਹੋਰ ਰਿਸ਼ਤੇਦਾਰ ਵੀ ਜਿਵੇਂ ਇੱਥੇ ਆਉਣ ਜਾਣ ਵਾਲੇ, ਭਾਈ ਸਾਹਿਬ ਨੇ ਦੱਸਿਆ ਕਿ ਰਿਸ਼ਤੇਦਾਰ ਵੀ ਆਉਣੋਂ ਛੱਡ ਗਏ ਕਿਉਂਕਿ ਹਾਲਾਤ ਬਹੁਤ ਮਾੜੇ ਆ, ਤੁਸੀਂ ਕੀ ਕਹਿਣਾ ਚਾਹੁੰਦੇ? ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਵੀ ਬਸੰਤ ਪੈਲਸ ਹੋਇਆ ਵਾਰਾ, ਗੁਜਰਾਂ ਕੀਤਾ ਕਬਜ਼ਾ, ਮਾਲਕ ਲਾਪਤਾ, ਅਤੇ ਮੱਛਰ ਅਤੇ ਮੱਖੀ ਜੀਣ ਨਹੀਂ ਦਿੰਦੀ। ਘਰਾਂ ਦੇ ਕੀ ਹਾਲਾਤ ਇਸ ਪੈਲਸ ਕਰਕੇ ਜਾਂ ਗੁਜਰਾਂ ਕਰਕੇ? ਪੂਰਾ ਪਾਣੀ ਗੰਦਾ, ਜਿਵੇਂ ਇਹਨਾਂ ਨੇ ਦੱਸਿਆ ਕਿ ਕਈ ਵਾਰ ਬੱਚੇ ਵੀ ਡੁੱਬ ਕੇ ਵਿਚਾਰੇ ਮਰ ਚੁੱਕੇ ਆ। ਉਹ ਘਰਾਂ ਦੇ ਹਾਲਾਤ ਇਹੋ ਹੀ ਆ ਕਿ ਮੱਛਰ ਅਤੇ ਮੱਖੀ ਜੀਣ ਨਹੀਂ ਦਿੰਦੀ। ਚਾਹ ਪੀਓ ਅਤੇ ਦਸ ਦਸ ਮੱਖੀਆਂ, ਰੋਟੀ ਖਾਓ ਅਤੇ ਦਸ ਦਸ ਮੱਖੀਆਂ, ਵਿੱਚੇ ਰਿੱਝ ਰੁੱਝ ਜਾਂਦੀਆਂ। ਤੋ ਇਹ ਉਹ ਲੋਕ ਨੇ ਜਿਹੜੇ ਇਸ ਗੰਦਗੀ ਦੇ ਵਿੱਚ ਰਹਿਣ ਨੂੰ ਮਜਬੂਰ ਨੇ, ਹਰ ਪਾਸੇ ਇਹਨਾਂ ਦੇ ਘਰਾਂ ਦੇ ਗੰਦਾ ਪਾਣੀ ਔਰ ਗੰਦਗੀ ਨਜ਼ਰ ਆ ਰਹੀ। ਇਹਨਾਂ ਦਾ ਕਹਿਣਾ ਕਿ ਪ੍ਰਸ਼ਾਸਨ ਨੂੰ ਕਈ ਵਾਰ ਇਹਨਾਂ ਵੱਲੋਂ ਜੋ ਹੈ ਗੁਜ਼ਾਰਿਸ਼ ਕੀਤੀ ਗਈ ਪਰ ਕਿਸੇ ਨੇ ਵੀ ਇਹਨਾਂ ਦੀ ਸਾਰ ਨਹੀਂ ਲਈ। ਪਰ ਹੁਣ ਆਉਂਦੀਆਂ ਜੋ ਸਰਪੰਚੀ ਚੋਣਾਂ ਨੇ, ਕਰੀਬ 2 ਮਹੀਨੇ ਬਾਅਦ ਫਿਰ ਵੋਟਾਂ ਆਉਣਗੀਆਂ, ਫਿਰ ਇੱਥੇ ਲੋਕ ਵੋਟਾਂ ਲੈਣ ਲਈ ਪਹੁੰਚਣਗੇ, ਪਰ ਕੀ ਇਹਨਾਂ ਲੋਕਾਂ ਦੀ ਕੋਈ ਸਾਰ ਲੈਂਦਾ ਹੈ ਜਾਂ ਨਹੀਂ? ਸਾਡੀ ਇਹੀ ਕੋਸ਼ਿਸ਼ ਹੈ ਕਿ ਸਰਕਾਰ ਔਰ ਜੋ ਇੱਥੋਂ ਦੇ ਵਿਧਾਇਕ ਨੇ ਉਹਨਾਂ ਤੱਕ ਇਹਨਾਂ ਲੋਕਾਂ ਦੀ ਆਵਾਜ਼ ਪਹੁੰਚੇ ਔਰ ਇਸ ਪਿੰਡ ਦਾ, ਜਿੱਥੇ ਪੂਰੇ ਪੰਜਾਬ ਦੇ ਵਿਕਾਸ ਦੀ ਗੱਲ ਕੀਤੀ ਜਾਂਦੀ ਹੈ, ਘੱਟੋ ਘੱਟ ਇਸ ਪਿੰਡ ਦੇ ਵਿਕਾਸ ਵੱਲ ਇੱਕ ਵਾਰ ਝਾਤ ਜ਼ਰੂਰ ਮਾਰੀ ਜਾਵੇ। ਸਰਕਾਰ ਦੀ ਬੇਰੁਖੀ ਦੇ ਸ਼ਿਕਾਰ ਮਿਹਰਬਾਨਪੁਰਾ ਦੀਆਂ ਜੋ ਤਸਵੀਰਾਂ ਅਸੀਂ ਤੁਹਾਨੂੰ ਹੁਣ ਦਿਖਾਉਣ ਜਾ ਰਹੇ ਹਾਂ, ਉਸਨੂੰ ਦੇਖ ਸ਼ਾਇਦ ਤੁਸੀਂ ਵੀ ਸੋਚਣ ਲਈ ਮਜਬੂਰ ਹੋ ਜਾਓਗੇ। ਸਰਕਾਰ ਨੇ ਪਿੰਡ ਵਾਸੀਆਂ ਨੂੰ ਸਰਕਾਰੀ ਸਕੀਮਾਂ ਦੇ ਲਾਰੇ ਕਿਸ ਕਦਰ ਲਾਏ, ਉਸਦਾ ਅੰਦਾਜ਼ਾ ਵੀ ਤੁਸੀਂ ਖੁਦ ਲਗਾ ਸਕਦੇ ਹੋ। ਪਿੰਡ ਮਿਹਰਬਾਨਪੁਰਾ ਦੇ ਵਿੱਚ ਰਹਿਣ ਵਾਲੇ ਇਹਨਾਂ ਦਲਿਤ ਪਰਿਵਾਰਾਂ ਦੇ ਜਦੋਂ ਅਸੀਂ ਘਰਾਂ ਦਾ ਦੌਰਾ ਕੀਤਾ ਤਾਂ ਭਾਰਤ ਸਰਕਾਰ ਦੀ ਸਵੱਛ ਭਾਰਤ ਯੋਜਨਾ ਦੀ ਪੋਲ ਵੀ ਕਿਤੇ ਨਾ ਕਿਤੇ ਖੁੱਲ੍ਹਦੀ ਦਿਖਾਈ ਦਿੱਤੀ। ਇਸ ਵੇਲੇ ਮੈਂ ਇੱਕ ਘਰ ਦੇ ਬਾਹਰ ਮੌਜੂਦ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਜੋ ਨਾਲੀਆਂ ਦੇ ਵਿੱਚ ਗੰਦਾ ਪਾਣੀ ਹੈ, ਮੱਛਰ ਜੋ ਹੈ ਉਹ ਕਈ ਬਿਮਾਰੀਆਂ ਨੂੰ ਸੱਦਾ ਦੇ ਰਿਹਾ। ਇਸ ਤੋਂ ਇਲਾਵਾ ਜੋ ਸਰਕਾਰ ਦੀ ਯੋਜਨਾ ਸੀ ਕਿ ਸਵੱਛ ਭਾਰਤ ਯੋਜਨਾ, ਜਿਸ ਦੇ ਤਹਿਤ ਘਰ ਘਰ ਦੇ ਵਿੱਚ ਸ਼ੌਚਾਲਾ ਬਣਾਇਆ ਜਾਣਾ ਸੀ, ਇੱਕ ਘਰ ਦੇ ਵਿੱਚ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਲੋਕਾਂ ਦੇ ਮੁਤਾਬਕ 6 ਮਹੀਨੇ ਪਹਿਲਾਂ ਸਰਕਾਰ ਵੱਲੋਂ ਇਹਨਾਂ ਦੇ ਘਰਾਂ ਦੇ ਵਿੱਚ ਇਸ ਤਰ੍ਹਾਂ ਦੇ ਟੋਏ ਪੱਟੇ ਗਏ ਸਨ ਔਰ ਕਿਹਾ ਗਿਆ ਸੀ ਕਿ ਇੱਥੇ ਟੋਇਲਟ ਬਣਾਏ ਜਾਣਗੇ, ਪਰ ਤੁਸੀਂ ਦੇਖ ਸਕਦੇ ਹੋ ਟੋਇਲਟ ਤਾਂ ਸਾਨੂੰ ਕਿਤੇ ਨਜ਼ਰ ਨਹੀਂ ਆਇਆ, ਪਰ ਪਿੱਛੇ ਜੋ ਘਰ ਦੇ 2 ਕਮਰੇ ਨੇ ਉਸ ਦੇ ਬਾਹਰ ਪਰਿਵਾਰ ਦੇ ਕੁਛ ਜੀ ਔਰ ਇਹ ਜੋ ਟੋਇਆ ਪੱਟਿਆ ਗਿਆ ਬਿਲਕੁਲ ਗੇਟ ਦੇ ਜਿੱਥੋਂ ਇਹ ਲੋਕ ਆਪਣੇ ਘਰ ਦੇ ਅੰਦਰ ਦਾਖਲ ਹੁੰਦੇ ਨੇ, ਪਰ ਇਹਨਾਂ ਦਾ ਕਹਿਣਾ ਕਿ ਜਦੋਂ ਬਰਸਾਤ ਦਾ ਮੌਸਮ ਹੋਵੇ ਤਾਂ ਇਹ ਟੋਏ ਪਾਣੀ ਦੇ ਨਾਲ ਭਰ ਜਾਂਦੇ ਨੇ ਔਰ ਇਹ ਟੋਏ ਵੀ ਕਿਤੇ ਨਾ ਕਿਤੇ ਕਿਸੇ ਹਾਦਸੇ ਦਾ ਸ਼ਿਕਾਰ ਬਣ ਸਕਦੇ ਨੇ। ਇਸ ਘਰ ਦੇ ਵਿੱਚ ਰਹਿਣ ਵਾਲੀ ਜੋ ਮਹਿਲਾ ਹੈ ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਭੈਣ ਜੀ ਕੀ ਨਾਮ ਆ ਤੁਹਾਡਾ ਔਰ ਇਹ ਜੋ ਟੋਇਆ ਪੱਟਿਆ ਗਿਆ ਕਿੰਨੀ ਕੁ ਦੇਰ ਹੋ ਗਈ ਇਹਨੂੰ? ਇਹਨਾਂ ਨੂੰ 6 ਮਹੀਨੇ ਹੋ ਗਏ ਆ ਜੀ, ਇਹਨਾਂ ਨੂੰ ਟੋਏ ਸਾਨੂੰ ਜਦੋਂ ਕਹਿ ਤਾ ਸਰਕਾਰ ਨੇ ਵੀ ਟੋਏ ਪਟਾ ਦਿਓ ਜੀ, ਅਸੀਂ ਟੋਏ ਤਾਂ ਪਟਾ ਦਿੱਤੇ ਪਰ ਸਾਡੇ ਕੋਲ ਇੰਨੀ ਆਮਦਨ ਕਿੱਥੇ ਆ? ਜੇ ਅਸੀਂ ਟੋਇਆਂ ਦੇ ਵਾਸਤੇ ਆਮਦਨ ਹੀ ਲਾਉਣੀ ਆ ਅਤੇ ਆਪਣੇ ਅਸੀਂ ਖੁਦ ਆਪ ਉਦੋਂ ਟੋਏ ਪੁੱਟਦੇ ਜਦੋਂ ਸਾਡੇ ਕੋਲ ਪੈਸਾ ਹੁੰਦਾ, ਜਦੋਂ ਸਾਡੇ ਕੋਲ ਪੈਸਾ ਨਹੀਂ ਹੈਗਾ ਟੋਏ ਪੱਟ ਕੇ ਅਸੀਂ ਪਹਿਲਾਂ ਬਹਿ ਗਏ ਹਾਂ, ਪਾਣੀ ਦੇ ਦੇਖੋ ਭਰੇ ਹੋਏ ਆ, ਮੀਂਹ ਤਾਂ ਰੋਜ਼ ਆ ਜਾਂਦਾ, ਅਤੇ ਜੇ ਪੈਸਾ ਨਹੀਂ ਹੈਗਾ ਤਾਂ ਅਸੀਂ ਫਿਰ ਪੂਰ ਨਹੀਂ ਆ। ਕਈ ਲੋਕ ਇਹੋ ਜਿਹੇ ਨੇ ਜਿੰਨਾ ਪੂਰ ਦਿੱਤੇ ਗਰੀਬਾਂ ਨੇ, ਪੈਸਾ ਨਹੀਂ ਹੈਗਾ ਉਹਨਾਂ। ਤੁਹਾਨੂੰ ਕੀ ਕਿਹਾ ਗਿਆ ਸੀ ਕਿ ਸੀਟਾਂ ਲਗਾਈਆਂ ਜਾਣਗੀਆਂ, ਇੱਥੇ ਟੋਇਲਟ ਬਣਾਏ ਜਾਣਗੇ? ਹਾਂਜੀ ਹਾਂਜੀ, ਸਾਨੂੰ ਇਹੋ ਕਿਹਾ ਗਿਆ ਵੀ ਤੁਸੀਂ ਟੋਏ ਪੁੱਟੋ, 1-2 ਦਿਨਾਂ ਲਈ ਤੁਹਾਡੇ ਲਈ ਪੈਸੇ ਵੀ ਆਉਣਗੇ ਖਾਤਿਆਂ ਦੇ ਵਿੱਚ, ਖਾਤੇ
ਕੋਈ ਗੱਲ ਨਹੀਂ ਹੋ ਰਹੀ। ਪਤਾ ਨਹੀਂ ਚੈੱਕ ਕਰਾ ਕਰਾ ਕੇ ਕਿੰਨਾ ਕੁ ਗੇੜੇ ਮਾਰ ਮਾਰ ਕੇ ਬੈਂਕਾਂ ਚੱਟ ਗਏ ਆ। ਹੋਰ ਕਿਸੇ ਦੇ ਲੱਗਿਆ ਕਿਸੇ ਦੇ ਘਰ ਦੇ ਨਹੀਂ? ਅਸੀਂ ਤਾਂ ਪੂਰਤਾ ਟੋਇਆ ਜੀ ਕਰਦੇ, ਸਾਡਾ ਪਹਿਲਾਂ ਪੁੱਟਿਆ ਸੀ ਟੋਇਆ ਅਤੇ ਉਹ ਫਿਰ ਬੂਹੇ ਦੇ ਗਾੜੀ ਪੁੱਟਿਆ ਸੀ ਅਤੇ ਜਦੋਂ ਘਰ ਦੇ ਵਿੱਚ ਫਿਰ ਨਹੀਂ ਦਿੱਕਤ ਆਉਂਦੀ ਫਿਰ ਅਸੀਂ ਟੋਇਆ ਆਪਣਾ ਪੂਰਤਾ ਆਉਣ ਦੇ। ਇਹ ਤੁਸੀਂ ਦੇਖ ਰਹੇ ਜੀ ਹੁਣ ਵੀ ਅਸੀਂ ਲੰਘੀਏ ਕਿੱਧਰ ਦੀ, ਅਸੀਂ ਪਾਸ ਘਰ ਦੇ ਵਿੱਚ ਦੀ ਲੰਘਣ ਦਏ ਹਾਂ। ਰਾਤ ਹਨੇਰੇ ਸਵੇਰੇ ਵੀ ਅਸੀਂ ਆਉਣਾ, ਉਹਨਾਂ ਦਾ ਦਰਵਾਜ਼ਾ ਖਟਕਾ ਖੜਕਾਉਣਾ ਵਾ, ਫਿਰ ਅਸੀਂ ਲੰਘਣਾ ਵਾ। ਸਾਡੇ ਬੱਚੇ ਵੀ ਡਿੱਗਦੇ ਨੇ, ਸਕੂਲ ਜਾਂਦੇ ਆ, ਸਭ ਤੋਂ ਜ਼ਿਆਦਾ ਕਰਨੌਲੀ ਦੇ ਵਿੱਚ ਗੰਦਗੀ ਸਾਡੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅਸੀਂ ਤਾਂ ਸਰ 60,000 ਦਾ ਲੋਨ ਲੈ ਕੇ ਕਮਰਾ ਪਾਇਆ ਅਤੇ ਸਾਡਾ ਉਹਦੇ ਲਾਗੇ ਟੋਇਆ ਵਾਗਾ, ਅਤੇ ਅਸੀਂ ਕਹਿੰਦੇ ਕਿ ਸਾਡਾ ਉਹ ਕਮਰਾ ਬਣਾ ਡਿੱਗ ਜਾ, ਸਾਡਾ ਕਰਜ਼ਾ ਵੀ ਨਹੀਂ ਅਜੇ ਦਿੱਤਾ, ਅਤੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਪੈਸੇ ਦੇਣ, ਅਸੀਂ ਟੋਇਆ ਬਣਾਈਏ, ਆਪਣਾ ਸੀਟ ਭਾਵੇਂ ਬਾਅਦ 'ਚ ਲਾ ਲਈਏ, ਸਾਡੇ ਕੋਠਾ ਡਿੱਗਣ ਦਾ ਖਤਰਾ ਉਹ ਸਾਨੂੰ ਜਿਹੜਾ ਟਲ ਜੇ। ਤੁਹਾਡੇ ਜਿਹੜੇ ਸਰਪੰਚ ਸਾਹਿਬ ਆ ਉਹਨਾਂ ਨੂੰ ਇਹ ਚੀਜ਼ਾਂ ਬਾਰੇ ਤੁਸੀਂ ਦੱਸਦੇ ਹੋ, ਉਹਨਾਂ ਦਾ ਕੀ ਕਹਿਣਾ? ਅਸੀਂ ਜਾਂਦੇ ਹਾਂ ਅਤੇ ਉਹ ਕਹਿ ਦਿੰਦੇ ਬਾਂਜੂ ਆ ਜਾਣਗੇ, ਤੁਹਾਡੇ ਚੈੱਕ ਕੈਂਸਲ ਹੋ ਗਏ ਆ, ਤੁਹਾਡੀ ਫੋਟੋ ਕਾਪੀਆਂ ਨਹੀਂ ਗਈਆਂ। ਅਤੇ ਹੁਣ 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 ਵੋਟਾਂ ਆਉਣ ਵਾਲੀਆਂ ਵਾ, ਫਿਰ ਆਉਣਗੇ, ਉਦੋਂ ਤੁਸੀਂ ਉਹਨਾਂ ਨੂੰ ਇਹ ਗੱਲਾਂ ਯਾਦ ਕਰਾਓਗੇ, ਵੋਟਾਂ ਪਾਓਗੇ, ਕਿਉਂਕਿ ਪੰਜਾਬ ਦੇ ਵਿੱਚ ਪੈਸਾ ਅਤੇ ਨਸ਼ੇ ਕਰਕੇ ਅਸੀਂ ਲੋਕ ਫਿਰ ਉਹਨਾਂ ਲੋਕਾਂ ਨੂੰ ਵੋਟਾਂ ਪਾਉਂਦੇ ਹਾਂ ਜਿਹੜੇ ਲੋਕ ਸਾਡੇ ਨਾਲ ਵਾਅਦੇ ਤਾਂ ਕਰਦੇ ਆ। ਤੁਸੀਂ ਇਸ ਵਾਰ ਇਹੋ ਜਿਹਾ ਕੋਈ ਪਲਾਨ ਕਰੋਗੇ ਵੀ ਵੋਟਾਂ ਉਹਨੂੰ ਪਾਓਗੇ ਜਿਹੜਾ ਤੁਹਾਡੇ ਨਾਲ ਵਾਅਦਾ ਕਰਕੇ ਪੂਰਾ ਕਰੂਗਾ, ਨਸ਼ਾ ਨਹੀਂ ਲਓਗੇ, ਪੈਸੇ ਨਹੀਂ ਲਓਗੇ? ਕਿਉਂਕਿ ਵੀ ਵਾਅਦੇ ਤਾਂ ਉਦੋਂ ਸਾਰੇ ਕਰਦੇ ਆ, ਜਦ ਵਾਅਦੇ ਕੋਈ ਪੂਰੇ ਨਹੀਂ ਕਰਦਾ, ਜਦ ਵੋਟਾਂ ਲੈਣੀਆਂ ਉਦੋਂ ਵਾਅਦੇ ਆ, ਅਤੇ ਉਦੋਂ ਸਾਰੇ ਜਾਣੇ ਕਹਿ ਦਿੰਦੇ ਅਸੀਂ ਕਰਾਂਗੇ ਜੀ, ਅਸੀਂ ਕਰਾਂਗੇ, ਸਾਡੇ ਮਗਰ ਚੱਲੋ, ਸਾਰੇ ਅਸੀਂ ਭੈਣ ਭਰਾਵਾਂ ਨੂੰ ਇਕੱਠੇ ਕਰਕੇ ਅਸੀਂ ਚੱਲਦੇ ਹਾਂ, ਉਹਨਾਂ ਦੇ ਮਗਰ ਚੱਲਦੇ ਹਾਂ, ਉਹ ਮੁੜ ਕੇ ਸਾਡੀ ਬਾਤ ਹੀ ਨਹੀਂ ਕੋਈ ਪੁੱਛਦੀ, ਕੋਈ ਸਰਕਾਰ ਹੈ, ਕੋਈ ਸਰਪੰਚ ਆ, ਕੋਈ ਮੈਂਬਰ ਆ, ਅੱਜ ਕੱਲ੍ਹ ਕੋਈ ਵੀ ਫੈਸਲਾ ਹੁੰਦਾ ਤਾਂ ਸਿਰਫ ਜੀ ਪੈਸੇ ਨਾਲ ਹੁੰਦਾ, ਗਰੀਬ ਦੀ ਕੌਣ ਸੁਣਦਾ, ਗਰੀਬ ਦੀ ਕੋਈ ਸੁਣਦਾ ਹੀ ਨਹੀਂ। ਬਜ਼ੁਰਗ ਮਾਤਾ ਵਾ ਅਤੇ ਉਹਨਾਂ ਨੂੰ 20 ਸਾਲ ਹੋ ਗਏ ਵਿਧਵਾ ਹੋਇਆ ਨੂੰ, ਨਾ ਉਹਨਾਂ ਦੀ ਕੋਈ ਪੈਨਸ਼ਨ, ਨਾ ਬੁਢਾਪਾ ਪੈਨਸ਼ਨ ਆ, ਉਹ ਆਪਣਾ ਟਾਈਮ ਪਾਸ ਕਰਨ ਦੇ ਸੜਕ 'ਤੇ ਕੰਮ ਕਰਦੇ ਆ। ਬਹੁਤੇ ਜ਼ਿਆਦਾ ਬਜ਼ੁਰਗ ਸਾਰੇ ਕਹਿੰਦੇ ਕੰਮ ਤੋਂ ਹਟਾ ਲਓ, ਕਾਹਦੇ ਸਿਰ 'ਤੇ ਹਟਾਈਏ, ਕੋਈ ਆਮਦਨ ਹੋਵੇ ਸਾਨੂੰ ਤਾਂ ਹਟਾਈਏ, ਅਸੀਂ ਇਸ ਲਾਲਚ ਨੂੰ ਆ ਕਿ ਚਲੋ ਸਾਡੇ ਬੱਚੇ ਵੱਡੇ ਹੋ ਜਾਣ ਫਿਰ ਹਟਾ ਲਾਂਗੇ। 20 ਸਾਲ ਵਿਧਵਾ ਹੋਏ ਨੂੰ ਵੀ ਹੋਏ, ਉਹਦੀ ਕੋਈ ਪੈਨਸ਼ਨ ਨਹੀਂ ਆ, ਕੋਈ ਬੁਢਾਪੇ ਦੀ ਪੈਨਸ਼ਨ ਨਹੀਂ ਆ, ਹੁਣੇ ਉਹ ਕੰਮ 'ਤੇ ਗਏ ਸੀ, ਉਹਦੀ ਵੀਡੀਓ ਬਣਾਉਣੀ ਸੀਗੀ ਵੀ ਆਹ ਵੇਖੋ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, ਦੈਨਿਕ ਸਵੇਰਾ, ਜੰਡਿਆਲਾ ਗੁਰੂ।